गाइस फिलहाल आके जीप च इतना मजा ही आता ना, क्योंकि सितंबर का महीना है चल रही है क्या? नहीं देख लो, नोट जान दिया की करिए यार, सैड लाइफ, पुअर लाइफ। जेनू कहंदा ना नूब ड्राइवर, हां नूब है नूब। गुड इवनिंग गाइस, वेलकम बैक टू द चैनल। ए है गया जीप दा, आई मीन व्हीली दा सेकंड व्लॉग मेरे साथ ना। ते फिलहाल शाम दे ऑलमोस्ट 6 बजने वाले हैं। मैं टी-शर्ट नहीं पाई, सॉरी टी-शर्ट पाई होती मैं, शर्ट अजे पानी है। ते अज सुख टच वुड ठीक है, हाथ ला लिए फिंगर्स क्रॉस्ड के सारी जीप ठीक कराती, कली साफ करनी है। तो सुख शांति नाल असी गेड़ा कढ ली अज। बई यकीन मनोगे इहदे ते 2-3 हज़ार बैटरी नवी है ठीक है, बैटरी 3,350 दी ओह आई है। बाद च इहदा की होया सीगा, डीजल पाइप फट गई, चलो फट गई कोई गल नहीं, डीजल जिहड़ा सीगा सारा डुल गया। फिर कल फिर पवाया डीजल पाइप, पवाई वॉशना सीगा वो, तो चलो किड्डी गल है। बट खर्चा 4 दिन के अंदर अंदर इन्ना हो गया ना, मैं दस नहीं सकता। तो बस आही उम्मीद है, सैटरडे है ठीक है, 2 सितंबर अज। तो बस यही चाहना सुख शांति नाल गेड़ा कढ़ लिए, आराम नाल टेंशन फ्री होकर राती घर ला दिए। बस आही उम्मीद है फिलहाल, मैं बस कली शर्ट पानी है, शूज पाने तो फिर चलते हैं सीधा जीप पर। बाकी दसो थोड़ा भाई स्मार्ट लग रहा मोहर अरोड़ा ने शर्ट पा ली तो स्मार्ट ना लगे, मैं हो ही नहीं सकता। मैं वाल कटाने से यार कहते कहते ना अजय वीरे जो तुम वेख रहे हो, महीना हो गया नारे लाते हुए, हूँ कल संडे है, तुम्हें वादा किया मेरे वाल कट्टन का, दाड़ी दर थक करके मैं घर ही कट ली। फिर तो मैं घर करता नहीं हूँ बट मजबूरी पै गई कुछ। ओह वाह, मैं शीशे से आपकी शक्ल वेख रहा, सही लग रही है फ्लैश के नाल। चलो चलते हम पक्का बाहर चलते हैं, सीधा मैं जीप को जाके मिलता तुम। चलो जी रेडी तो मैं हो गया। जी कह रहे होंगे क्यों जे शूज़ पाए यार, ये है स्केचर्स से, तो ये कंफर्टेबल रहेंगे क्योंकि जीप का क्लच बहुत हैवी है। सो है तो मेरे को होर भी शूज़ आ, बट जो जहाँ आउटफिट है मैं समझदा नहीं इन्ने वधिया लग रहे, बट की करा हूँ नपना तो क्लच है, उतले कपड़े विखने सारे, शूज़ केड़ा किसी को विकने पानू तो दूजे पा लै, पैर दुखते हैं, होर कोई गल नहीं। गाइस फिलहाल आ गए जीप च, पिछे यार फिर फोन करी जांदा ये, एक सेकंड मैं फोन ते गल करके कर। गाइस मैं ते तन्नू पिछे आ गए, अगे शिवम चलाई जांदा देख लो, मनदा ही नहीं पिया यार। मैं क्या मैं चलाना, कहंदा मैं 7:30 तक चलानी है, क्या चला ला फिर, व्यू वधिया आ रहा होगा अजे तो शाम अगो दी मोड़ जांदा, हल आ बंद ही करती अजे आंदी है नु चलानी। जिन्हों कहंदे ना नूब ड्राइवर, हाँ नूब है नूब, ये पता नहीं कदे कंध च ठोकन लगता है रोज, असि चीकां निकल गई पिछे बैठे हो कह के असी कराया। व्यू वधिया है यार है ना, मजा आ रहा है पिछे बह के भी। आ रोज जे गेड़ा कढ़ना तो ये वेख लो एवं नोट जाते हैं, की करिए यार, सैड लाइफ पुअर लाइफ। तरुण किवें दा लगे एक्सपीरियंस? बहुत वधिया व्यू है, मजा आ रहा पूरा। मोटे किवें दा लगी अंदर? वधिया वधिया मजेदार है, मजा आंदा, मजा तो पूरा आंदा नाले ना, हुण मौसम भी पूरा एकदम वधिया हो गया, वेखो बाल उड्डी जांदे आ, हवा ही बहुत वधिया चलदी आ, बस एक साइड इफेक्ट है, तैयार होके आ जाओ जो मर्जी आ जाओ, मिट्टी घटा सारा मुँह ते पाई गंगो ठीक है, एवरेज कार जिनी बट ठीक है, एट दी एंड मजा आ रहा, वही मेन चीज़ है। तो बस मोटे की बारी खत्म होने वाली है, पूरे 5 मिनट है फिर थोड़ा भाई ड्राइविंग सीट पर आ जाए। पार्किंग वेखो पूरी सिरा अगे ला दी अंकल ने, आई सारा कुछ वधिया चली जाता सीगा बट एक स्कैम हो गया। मैं ना गाने लाई बैठा, शिवम कहंदा यार ये गाने बंद कराओ, वो भरावा सच्ची डैक ही बंद हो गया भाई, एडी गंदी जवान कमा के की कमा। के तेरे कई जादू है तेरे अंदर है? नॉची बॉय, ये क्या है? मजा आ रहा है यार, बाकी असि 5 जने हूं ये तो विखा नहीं सकता कौन कौन है, सारे शर्मांदे है ठीक है, तनु तो तनु असि तुसी वेखे ही होया ते बस हाँ भी वेखिया वेखे सारे है बट हजे नहीं विखा सकते, चलो गेड़ा कटते हैं इंजॉय करते हैं। गाइस हुणे असी आए सीगे
ਸਟੇਸ਼ਨ 'ਤੇ ਅਤੇ ਸਟੇਸ਼ਨ ਦਾ ਹਾਲ ਵੇਖ ਕੇ, ਕਿਉਂਕਿ ਅੱਜ ਤੈਨੂੰ ਭਾਈ ਸਾਹਿਬ ਆਏ ਨੇ, ਜੇ ਤੁਹਾਨੂੰ ਨਹੀਂ ਪਤਾ ਤੈਨੂੰ ਆਪਣਾ ਪੁਰਾਣਾ ਆੜੀਆ ਵਲੌਗਸ ਵੀ ਆਪਣੇ ਨਾਲ ਹੁੰਦਾ ਸੀ ਜੋ ਪੁਰਾਣੇ ਆ। ਆਹ ਪਿੰਕ ਰੌਕਸ ਵੇਖ ਰਹੇ ਹੋ, ਮੈਂ ਜਾਣ ਕੇ ਪਿੰਕ ਲਿੱਤੇ ਸੀਗੇ ਵੱਖਰਾ ਬਣਨ ਲਈ। ਮੈਂ ਸਟੇਸ਼ਨ ਬਹੁਤ ਮਹੀਨਿਆਂ ਬਾਅਦ ਆ ਰਿਹਾ ਤਰੁਣ। ਅੱਗੇ ਜਿਹੜੇ ਪੁਰਾਣੇ ਵਲੌਗਸ ਵੇਖਦੇ ਉਹਨਾਂ ਨੂੰ ਪਤਾ ਮੈਂ ਡੇਲੀ ਵਾਕ ਕਰਦਾ ਸੀ। ਆਹ ਕੀ ਹਾਲ ਹੋ ਗਿਆ ਯਾਰ ਸਟੇਸ਼ਨ ਦਾ, ਕਿੰਨਾ ਸੋਹਣਾ ਸੀ ਹੈ ਨਾ, ਸੋਹਣਾ ਯਾਰ ਸੱਚੀ, ਮਤਲਬ ਬਣ ਜੇ ਯਾਰ ਅਸੀਂ ਡੇਲੀ ਵਾਕ ਕਰਦੇ ਸੀ, ਇੰਨਾ ਮਜ਼ਾ ਆਉਂਦਾ ਸੀ ਨਾ। ਬਾਕੀ ਅੱਜ ਤੁਹਾਨੂੰ ਵੀਲੀ ਵਾਲਾ ਕਿਵੇਂ ਦਾ ਲੱਗਿਆ, ਵੀਲੀ ਵਾਲਾ ਪੋਰਸ਼ਨ ਜੋ ਕਿ ਤੁਸੀਂ ਵੇਖਿਓ ਕਿਵੇਂ ਦਾ ਲੱਗਿਆ ਕਿਵੇਂ ਦਾ ਨਹੀਂ ਜ਼ਰੂਰ ਦੱਸਣਾ। ਸਹੀ ਦੱਸ, ਤੈਨੂੰ ਮਜ਼ਾ ਆਇਆ? ਮੈਂ ਅਗਲੀ ਗੱਲ ਨਹੀਂ ਠੀਕ ਤਾਂ ਕਹਿੰਦਾ, ਹਾਂ ਇਹਨੇ ਚਲਾਈ ਨਹੀਂ ਬਟ ਮਜ਼ਾ ਤਾਂ ਮੈਨੂੰ ਲੱਗਦਾ ਆਉਣਾ ਚਾਹੀਦਾ। ਠੀਕ ਹੈ, ਅਤੇ ਉਹ ਤਾਂ ਬਈ ਐਵੇਂ ਆ, ਪੈਸੇ ਚੱਕੋ ਐਂ ਕਰੋ ਫਿਰ ਚੱਲੂਗੀ ਉਹ। ਉਹਦਾ ਡੈੱਕ ਫਿਰ ਤੋਂ ਉਸਦੇ 'ਚ ਕੋਈ ਦਿੱਕਤ ਆ ਗਈ, ਪਤਾ ਨਹੀਂ ਕਿਉਂ ਤਾਰ ਜੀ ਪਿੱਛੋਂ ਨਿਕਲ ਗਈ। ਮਤਲਬ ਡੇਲੀ ਕੁਛ ਨਾ ਕੁਛ ਹੋਣਾ ਹੀ ਆ, ਮੈਂ ਸ਼ੌਂਕ ਪੂਰਾ ਕਰਕੇ ਦੇ ਹੀ ਆਉਣੀ ਆ ਵਾਪਸ। ਠੀਕ ਆ, ਹਾਏ ਇਹ ਵੱਡਾ ਨਾ ਫੋਨ, ਹੱਥ ਦੁਖਣ ਲੱਗ ਜਾਂਦਾ ਯਾਰ। ਅਰੇ ਭਰਾਵਾ ਤੋੜ ਤਾੜ ਦਿੱਤਾ ਸਟੇਸ਼ਨ, ਪਤਾ ਨਹੀਂ ਕੀ ਕਰਤਾ। ਅੱਛਾ, ਪਤਾ ਨਹੀਂ ਕੀ ਕਰੀ ਜਾਂਦੇ ਆ ਇਹਨੇ, ਫੋਨ ਫੜ ਕੇ ਵੇਖਿਆ ਕਹਿੰਦਾ ਸੱਚੀ ਕਿਵੇਂ ਦਾ ਲੱਗਿਆ ਫੜ ਕੇ। ਭਰਾਵਾ ਇਹ ਹੈਵੀ ਤਾਂ ਆਲਰੇਡੀ ਆ, 14 ਪ੍ਰੋ ਮੈਕਸ 13 ਦੇ ਉੱਤੇ ਚਲਾਤੇ ਚਲਾਇਆ ਨਹੀਂ ਮੈਂ ਕਦੇ, ਤੇ ਉੱਤੋਂ ਦੀ ਇਹਦਾ ਕਵਰ ਵੀ ਇੰਨਾ ਮੋਟਾ, ਮੈਂ ਤਾਂ ਕਵਰ ਤਾਂ ਲਿੱਤਾ ਯਾਰ, ਇਹਨੂੰ ਪਤਾ ਕਿ ਮੈਂ ਫੋਨ ਯੂਜ਼ ਕਿਵੇਂ ਕਰਦਾ, ਬਹੁਤ ਗੰਦਾ ਯੂਜ਼ ਕਰਦਾ। ਠੀਕ ਆ, ਅਤੇ ਤਾਂ ਕਰਕੇ ਕਵਰ ਦੀ ਲੋੜ ਸੀਗੀ। ਬਾਕੀ ਚਲੋ ਫਿਲਹਾਲ ਕਰ ਰਿਹਾ ਵਾਕ, ਬੜੀ ਇੰਨੀ ਖੁਸ਼ੀ ਹੋ ਰਹੀ ਹੈ ਨਾ ਆ ਗਿਆ ਭਰਾਵਾ, ਨਾ ਜਾਇਆ ਕਰ ਕਿਤੇ ਦਿੱਲੀ, ਚੰਗਾ ਗਿਆ 15-15 ਅਗਸਤ, ਪਤਾ ਨਹੀਂ ਦੋ ਮਹੀਨੇ ਲਾ ਕੇ ਆਇਆ, ਦੋ ਮਹੀਨੇ ਹੋ ਗਏ ਇਹਨੂੰ ਗਏ ਨੂੰ। ਤੇਰੇ ਵਲੌਗ ਜੀ ਨੇ ਵੇਖੇ ਯਾਰ, ਮੇਰੇ ਵਲੌਗ ਤੇ ਕੁਛ ਵਲੌਗ ਵੇਖਿਆ, ਕੁਛ ਛੱਡਤੇ ਆ ਜਿਹੜੇ ਹੁਣ ਤੂੰ ਰੀਸੈਟ ਪਾਏ ਨਾ ਵਲੌਗ, ਹਾਂ 4 ਜਾਂ 5 ਉਹ ਨਹੀਂ ਵੇਖੇ, ਬਾਕੀ ਸਾਰੇ ਦੇਖ ਲਏ। ਵੇਖ ਲੈ ਕਰ ਭਰਾਵਾ, ਤੁਸੀਂ ਵੇਖ ਲਿਆ ਕਰੋ, ਤਾਂ ਹੀ ਮੈਂ ਕਹਿੰਦਾ ਸਬਸਕ੍ਰਾਈਬ ਕਰ ਦਿਉ, ਤੁਹਾਨੂੰ ਡੇਲੀ ਅਪਡੇਟਸ ਮਿਲਦੀਆਂ ਰਹਿਣਗੀਆਂ, ਉੱਤੋਂ ਦੀ ਨੋਟੀਫਿਕੇਸ਼ਨ ਮੈਨੂੰ ਵੀ ਜਿਹੜਾ ਸਬਸਕ੍ਰਾਈਬ ਬਟਨ ਦੇ ਨਾਲ ਹੁੰਦਾ ਉਹਨੂੰ ਔਨ ਕਰ ਦੇਣਾ, ਤਾਂ ਕਿ ਤੁਹਾਨੂੰ ਜਿਵੇਂ ਹੀ ਮੈਂ ਵੀਡੀਓ ਪਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ, ਤਾਂ ਕਿ ਤੁਸੀਂ ਕੋਈ ਮੇਰੀ ਵੀਡੀਓ ਮਿਸ ਨਾ ਕਰ ਸਕੋ। ਬਟ ਆਹ ਕਰ ਕੀ ਰਹੇ ਆ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਆ ਲੋਹੇ ਦੇ ਹੈ ਨਾ, ਉਹ ਬੈਨ ਬੂਨ ਦਾ ਵੀ ਵੇਖ ਸਾਰਾ ਨਵਾਂ ਕਰਤਾ। ਠੀਕ ਹੈ ਯਾਰ, ਮਤਲਬ ਐਟਲੀਸਟ ਕੁਛ ਤਾਂ ਕਰ ਰਹੀ ਆ, ਵਧੀਆ, ਚਲੋ ਤਰੱਕੀ ਹੋਣੀ ਚਾਹੀਦੀ ਆ। ਦੀ ਨੈਕਸਟ ਡੇ ਜੀ, ਗੁੱਡ ਈਵਨਿੰਗ ਗਾਈਸ, ਵੈਲਕਮ ਬੈਕ ਟੂ ਦੀ ਚੈਨਲ, ਐਂਡ ਨੋਰਮਲ ਡੇ ਹੈ, ਜਸਟ ਆ ਨੋਰਮਲ ਡੇ ਇਨ ਮਾਈ ਡੇਲੀ ਲਾਈਫ। ਅਤੇ ਉਹ ਆਪਣੀ ਝੋਟੀ ਖੜੀ ਪਿੱਛੇ, ਮੈਂ ਜਾ ਕੇ ਵਿਖਾਉਣਾ ਕਿ ਮੈਂ ਹੁਣੇ ਜਸਟ ਜਿਮ ਤੋਂ ਫਰੀ ਹੋਇਆ ਸੀਗਾ, ਤਾਂ ਹੀ ਮੇਰੇ ਫੇਸ 'ਤੇ ਇੰਨਾ ਪਸੀਨਾ, ਟੀ ਸ਼ਰਟ ਵੀ ਗਿੱਲੀ ਆ। ਬਾਕੀ ਕੋਲਰ ਮੈਂ ਤਾਂ ਉੱਤੇ, ਮੈਂ ਨਾ ਕੋਲਰ ਉੱਤੇ ਹੀ ਰੱਖਦਾ ਹੁੰਦਾ ਜੇ ਕੋਲਰ ਵਾਲੀ ਟੀ ਸ਼ਰਟ ਪਾ ਕੇ ਆਵਾਂ। ਅਤੇ ਸ਼ਾਮ ਦੇ ਆਲਮੋਸਟ 6 ਵਜਣ ਨੂੰ ਆ ਗਏ, ਅਤੇ ਮੈਂ ਚਲੋ ਅੱਜ ਵਾਕ ਅਰਾਊਂਡ ਦਿੰਦੇ ਹਾਂ ਜੀਪ ਦਾ, ਅਤੇ ਸ਼ਾਮੀ ਵਲੌਗ ਸ਼ੁਰੂ ਕਰਦੇ ਹਾਂ। ਮੈਂ ਕੈਮਰਾ ਫਲਿੱਪ ਕਰਦਾ, ਇਹਦੇ ਨਾਲ ਗਲੋਵ ਬੋਕਸ ਹੈ ਇਹਦਾ, ਇੱਥੇ ਚਾਬੀ ਰੱਖਣੀ ਪੈਂਦੀ ਹੈ। ਇਹਦਾ ਡੈੱਕ ਯਾਰ ਤਾਰ ਤੂਰ ਜੀ ਨਿਕਲ ਗਈ, ਅਤੇ ਇਹ ਵੀ ਉਹਨੇ ਠੀਕ ਕਰਾਉਣਾ, ਹੋ ਗਿਆ ਬੰਦ, ਇਹਦਾ ਬੰਦ ਹੀ ਨਹੀਂ ਆਇਆ ਦੱਸੋ। ਗੁਰਮਨ ਵੀ ਗੋਲੀ ਦੇ ਗਿਆ, ਆਈ ਮੀਨ ਧੋਖਾ ਦੇ ਗਿਆ, ਕੈਮਰਾ ਕਹਿੰਦਾ ਯਾਰ ਹੁਣ ਠੀਕ ਆ, ਕੋਈ ਗੁਰਮਨ ਵੀ ਧੋਖਾ ਦੇ ਕੇ ਚੰਡੀਗੜ੍ਹ ਚਲਾ ਗਿਆ। ਸੋ ਸ਼ਿਵਮ ਵੀ ਨਹੀਂ ਆਇਆ, ਮੈਂ ਇਕੱਲਾ ਹੀ ਆ ਜਿਮ ਲਾਉਣ ਵਾਲਾ। ਇਹਨੂੰ ਔਨ ਕਰਨ ਲਈ ਪਹਿਲਾਂ ਤਾਂ ਇਹ ਨਿਊਟਰਲ 'ਚ ਕਰਨੀ ਪੈਂਦੀ ਆ, ਅਤੇ ਇਹਦੇ 4 ਗੇਅਰ ਹੀ ਆ, 5ਵਾਂ ਗੇਅਰ ਹੈ ਨਹੀਂ, ਇੱਕ ਰਿਵਰਸ ਦਾ ਹੋ ਗਿਆ। ਇਹਦੇ ਫਿਊਲ ਦੀ ਸਪੀਡੋਮੀਟਰ ਜਦੋਂ ਇਹਨੂੰ ਔਫ ਕਰਨਾ, ਜਿਵੇਂ ਇੱਥੋਂ ਨਹੀਂ ਆਪਾਂ ਕਰ ਸਕਦੇ ਨੋਰਮਲ ਕਾਰਾਂ ਵਾਂਗੂ, ਇਹਨੂੰ ਇੱਥੋਂ ਐਂ ਕਰਨਾ ਪਊਗਾ ਨੱਪ ਕੇ। ਇਹਦੀ ਬੈਟਰੀ ਦੀ ਆ, ਇਹ ਮੈਨੂੰ ਪਤਾ ਨਹੀਂ ਕਾਹਦੀ ਆ, ਇਹ ਡੈੱਕ ਦੀ ਆ, ਇਹ ਸ਼ਾਇਦ ਇਹ ਡੈੱਕ ਦੀ ਆ, ਇਹਦੀ ਲਾਈਟਸ ਦੀ ਆ। ਚਲੋ ਸਟਾਰਟ ਕਰਦੇ ਹਾਂ, ਇੱਥੇ ਲਾਈਟ ਚੱਲੂਗੀ ਜਿਵੇਂ ਮੈਂ ਔਨ ਕਰੂੰਗਾ ਨਾ। ਆਹ ਦੇਖੋ 1 2 3 ਹੋਰ ਧੂੰਆਂ ਮਾਰਦੀ ਆ, ਪਤਾ ਨਹੀਂ ਭਰਾਵਾ ਮੈਂ ਡਰ ਹੀ ਗਿਆ ਇੱਕਦਮ। ਚਲੋ ਜੀ ਚੱਲਦੇ ਹਾਂ, ਬਾਹਰ ਕੱਢਦੇ ਹਾਂ ਇਹਨੂੰ। ਬੜਾ ਮਜ਼ਾ ਆਉਂਦਾ ਯਾਰ ਇਹਨੂੰ ਚਲਾ ਕੇ ਨਾ, ਇੰਨੀ ਵੱਖਰੀ ਜਿਹੀ ਫੀਲ ਆਉਂਦੀ ਹੈ ਨਾ। ਮਤਲਬ ਠੀਕ ਹੈ ਕਾਰਾਂ ਹੋਣੀਆਂ ਚਾਹੀਦੀਆਂ,
ਬਟ ਜੀਪ ਦਾ ਮਜ਼ਾ ਜੀਪ ਦਾ ਹੀ ਆ ਐ ਉੱਤੋਂ ਦੀ ਜੇ ਬੰਦਾ ਮਿੰਨੀ ਕੂਪਰ ਅਫੋਰਡ ਨਹੀਂ ਕਰ ਸਕਦਾ ਸੋ ਇਹਦੇ ਬਹੁਤ ਮਿੰਨਾ ਹੀ ਯਾਰ ਉਹ ਵੱਖਰੀ ਥਾਂ ਇਹ ਵੱਖਰੀ ਥਾਂ ਆ ਇਹਦੇ 'ਚ ਵੀ ਬੰਦੇ ਦੀ ਵੱਖਰੀ ਸ਼ਾਨ ਆ ਉਹ ਤੈਨੂੰ ਮੈਂ ਆਪ ਕਰੀ ਜਾਂਦਾ ਇਹਦੀ ਆਵਾਜ਼ ਬਹੁਤ ਹੈ ਡੀਜ਼ਲ ਕਰਕੇ ਚਲੋ ਮੈਂ ਇੱਥੋਂ ਬਾਹਰ ਕੱਢ ਕੇ ਫਿਰ ਮੈਂ ਮਿਲਦਾ ਤੁਹਾਨੂੰ ਗਾਈਸ ਗਾਣੇ ਨਹੀਂ ਚੱਲ ਰਹੇ ਬੋਰਿੰਗ ਹੈ ਨਾ ਲੱਗ ਰਿਹਾ ਨਾ ਮੈਂ ਕੀ ਦੱਸਾਂ ਬਾਕੀ ਹਵਾ ਨਾਲ ਮਜ਼ਾ ਆ ਰਿਹਾ ਕੱਲਾ ਨਾ ਤਾਂ ਕਰਕੇ ਮੈਂ ਬੋਰ ਨਹੀਂ ਆ ਉਹਨੇ ਕਰਦੇ ਨੂੰ ਸਹੀ ਨਹੀਂ ਤਾਂ ਕਰਵਾ ਲਾਂਗੇ ਕਿੱਡੀ ਗੱਲ ਚੱਲਦੇ ਹਾਂ ਫਿਲਹਾਲ ਤਾਂ ਮੈਂ ਬੰਦਾ ਲੈ ਕੇ ਚੱਲਾਂ ਇਹਨੂੰ ਕੱਢੀਏ ਤੇਲ ਨਾ ਪਾਈਏ ਐਵੇਂ ਕਦੇ ਹਾਂ ਹਾਂ ਅੰਦਰ ਨਹੀਂ ਆਉਣਾ ਨਾ ਨਾ ਕਿ ਨਹੀਂ ਤਰੁਣ ਮੈਂ ਇਹਨੂੰ ਕੱਢੀਏ ਅਤੇ ਤੇਲ ਨਾ ਭਰਾਈਏ ਐਵੇਂ ਤਾਂ ਹੋ ਹੀ ਨਹੀਂ ਸਕਦਾ ਪਹਿਲੇ ਤਾਂ ਡੈੱਕ ਠੀਕ ਕਰਾਇਆ ਫਿਰ ਤੋਂ ਡੀਜ਼ਲ ਪਵਾ ਲਓ ਕਿਉਂਕਿ ਡੀਜ਼ਲ ਜ਼ਰੂਰੀ ਹੈ ਜੇ ਇਹਦੇ 'ਚ ਹੋਊਗਾ ਤਾਂ ਹੀ ਘੁੰਮਾਂਗੇ ਮੈਂ ਕਹਿੰਦਾ ਆਪਾਂ ਉਦੋਂ ਥੋੜ੍ਹੀ ਦੇਰ ਬਾਅਦ 15-20 ਮਿੰਟ ਗੇੜੇ ਕੱਢ ਲਾਂਗੇ ਬਾਈਕ ਫਿਰ ਚੱਕਣਾ ਪਊਗਾ ਤੈਨੂੰ ਘਰੋਂ ਨਹੀਂ ਕਦੇ ਬਹੁਤ ਮਨੂਸ ਲੱਗ ਰਿਹਾ ਬਾਕੀ ਹੁਣ ਅਸੀਂ ਖੜੇ ਹਾਂ ਪੈਟਰੋਲ ਪੰਪ 'ਤੇ ਯਾਰ ਗੰਦਾ ਹੋ ਜਾਂਦਾ ਅਤੇ ਸਾਡਾ ਫਰੈਂਡ ਜੋ ਕਿ ਹੈ ਆ ਰਿਹਾ ਜੋ ਕਿ ਇੱਕ ਮਿਸਟਰੀ ਹੈ ਉਹਦੀ ਸ਼ਕਲ ਨਹੀਂ ਵਿਖਾ ਸਕਦੇ ਐਤਰਾਜ਼ ਕਰ ਦਿਓ ਉਹ ਆਊਗਾ ਅਤੇ ਥੋੜ੍ਹਾ ਗੇੜੀ ਰੋਡ ਲਾ ਕੇ ਉਸ ਤੋਂ ਬਾਅਦ ਸੋਚ ਰਿਹਾ ਕਿ ਥੋੜ੍ਹੀ ਦੇਰ ਹੋਰ ਰਹਿ ਲਈਏ ਬਾਹਰ ਅਕਸਰ ਤਾਂ ਇੰਨੀ ਮਿਹਨਤ ਕੀਤੀ ਆ ਵੇਖਿਆ ਮੂੰਹ ਮਿੱਟੀ ਮਿੱਟੀ ਹੋ ਗਿਆ ਕੈਮਰਾ ਵੀ ਮਿੱਟੀ ਮਿੱਟੀ ਹੋ ਗਿਆ ਠੀਕ ਹੈ ਸਾਰ ਲਾਂਗੇ ਸਿਸਟਮ ਪਾੜ ਦੇਂਗੇ ਸੋ ਜੀ ਫਿਲਹਾਲ ਤਾਂ ਅਸੀਂ ਆ ਗਏ ਪੁੱਲ 'ਤੇ ਅਤੇ ਇੰਨਾ ਕੁ ਮਜ਼ਾ ਆਈ ਜਾਂਦਾ ਨਾ ਕਿਉਂਕਿ ਸਪਟੈਂਬਰ ਦਾ ਮਹੀਨਾ ਅਤੇ ਇੰਨੀ ਸੋਹਣੀ ਹਵਾ ਚੱਲ ਰਹੀ ਹੈ ਕਿ ਨਹੀਂ ਮੈਂ ਪੂਰੇ ਏਰੀਏ ਏਰੀਏ ਅੱਗੋਂ ਦੀ ਆਹ ਵੀ ਲੱਥਿਆ ਪਿਆ ਗਾਣੇ ਚੱਲੀ ਜਾਂਦੇ ਆ ਇੰਨਾ ਮਜ਼ਾ ਆ ਰਿਹਾ ਨਾ ਜਿਹੜੇ ਪੁਰਾਣੇ ਬਲੌਗ ਵੇਖਦੇ ਆ ਮੇਰੇ ਜੇ ਤੁਸੀਂ ਮੁਕਤਸਰ ਤੋਂ ਬਲੌਗ ਨਹੀਂ ਕਰਦੇ ਉਹ ਵੇਖੋ ਉਹ ਆ ਗਿਆ ਸਟੇਸ਼ਨ ਉਹ ਸਾਰਾ ਸਟੇਸ਼ਨ ਹੀ ਆ ਥੱਲੇ ਆ ਇੱਥੇ ਇਹਨਾਂ ਨੇ ਸੇਫਟੀ ਵਾਸਤੇ ਪਤਾ ਨਹੀਂ ਕਿਉਂ ਕਿਤੇ ਮੈਨੂੰ ਨਹੀਂ ਪਤਾ ਬਟ ਇੱਕ ਨੰਬਰ ਮਜ਼ਾ ਆ ਰਿਹਾ ਪੂਰਾ ਬਹੁਤ ਜ਼ਿਆਦਾ ਮਜ਼ਾ ਆਇਆ ਇਹ ਨਹੀਂ ਕਿਹਾ ਸੀ ਕਹਿੰਦਾ ਪੁੱਲ 'ਤੇ ਚੱਲਦਾ ਮੈਂ ਚੱਲ ਪਾ ਹੈ ਖੁਸ਼ਬੂ ਮਾਲਪੂੜੇ ਵਗੈਰਾ ਦੀ ਆ ਨਾ ਯਾਰ ਨਾ ਕਿਆ ਦਿਲ ਕਰ ਜੂਗਾ ਖਾਣ ਦਾ ਹੁਣ ਮੈਂ ਨਿਊਟਰਲ 'ਤੇ ਛੱਡਤੀ ਆਪੇ ਥੱਲੇ ਜਾਈ ਜਾਊਗੀ ਬਈ ਰਸ਼ ਨੇ ਇੰਨੀ ਹਾਲਤ ਖਰਾਬ ਕਰਤੀ ਨਾ ਕਲੱਚ ਨੱਪ ਨੱਪ ਕੇ ਪੈਰ ਦੁਖਣ ਲੱਗ ਗਿਆ ਉੱਤੋਂ ਦੀ ਗੇਅਰ ਇਹਦਾ ਜਦੋਂ ਪੈਂਦਾ ਇੰਨਾ ਔਖਾ ਹੋ ਜਾਂਦਾ ਚਲੋ ਆਹ ਵੇਖੋ ਐਵੇਂ ਹੁੰਦਾ ਪਤਾ ਨਹੀਂ ਕਿਉਂ ਜੋ ਦੂਜੇ ਗੇਅਰ ਤੋਂ ਪਹਿਲੇ ਪਾਈ ਉਦੋਂ ਨਹੀਂ ਕੋਈ ਆਵਾਜ਼ ਆਉਂਦੀ ਬਟ ਪਹਿਲੇ ਸ਼ਿਫਟ ਕਰਨ ਲਈ ਇਹਦੀ ਚੀਕਾਂ ਨਿਕਲ ਜਾਂਦੀਆਂ ਉਹੀ ਮੈਂ ਦੱਸੀ ਜਾਂਦਾ ਸੀ ਵਲੌਗ 'ਚ ਪਤਾ ਨਹੀਂ ਕਿਉਂ ਪਹਿਲੇ ਗੇਅਰ 'ਚ ਕਰਦੇ ਜੇ ਦੂਜੇ ਤੋਂ ਪਹਿਲੇ ਕਰੋ ਫਿਰ ਨਹੀਂ ਕਰਦੇ